पैरा लिखो बेटे। ए उस दाते दी नगरी है, ए उस दाते दी नगरी है। एक एक वर्ड का मीनिंग समझी जाना बेटे। तू जिस नगरी विच वसदा है, तू जिस नगरी विच वसदा है, निगरिया वेख गुआंढी नू, निगरिया वेख गुआंढी नू, नित हुबदा है, नित हसदा है, नित हुबदा है, नित हसदा है, बूहे ते आए फकीरां नू, बूहे ते आए फकीरां नू, भुखे ते नंगे दसदा है, भुखे ते नंगे दसदा है। माड़े दियां हड्डियां पिन्ना है, लास्ट लाइन्स, माड़े दियां हड्डियां पिन्ना है। एक एक वर्ड का मीनिंग समझना है, पहले लिख लो। पिन्ना है तकड़ी दियां तलियां चसदा है, लास्ट लाइन, तकड़े दियां तलियां चसदा है। क्वेश्चंस लिखो हुण। एक एक वर्ड का मीनिंग समझ लो, रिपीट कर दिया बेटे। ये उस दाते दी नगरी है, केड़ी दाते दी नगरी है? संसार। किसा बनाया हुआ? दाते तो भाव परमात्मा, ठीक है, परमात्मा का बनाया। तुहानू पेपर विच ऑप्शंस आनियां हन कि दाते दी नगरी, दाता मीन्स अमीर, सरमाएदार, पूंजीपति, परमात्मा जा इंसान, परमात्मा। तू किस नगरी विच वसदा है, केड़ी नगरी च? परमात्मा दी बनाई हुई दाते दी नगरी विच। कौन कौन वसदा? इंसान। निगरिया वे कवंडी नू, निगरिया दा मीनिंग दसो, कौन दसेगा? नो, गलत हो गया, नो गलत। निगरिया वेख गुआंढी नू, नहीं, निगरिया, निगरिया वेख, दोबारा सुनो, निगरिया वेख गुआंढी नू, नित हुबदा है, नित हसदा है। गुआंढी नू निगरिया देख के तू हसदा है। निगरिया का मतलब होंदा है गिरावट वाले पासे जाना, थले जांदा देख के। जेड़ा गुआंढी है ना, वह गरीब हो रहा, मीन्स गिरावट वाले चा पासे जा रहा, नीवे पासे वाल जा रहा, तो उन्होंने देख के तू की करता? उसका मजाक बनाता है कि गरीब हो रहा है, कि गुआंढी की जड़ी तरक्की है खत्म हो रही है। निगरिया का मतलब है उसकी हालत कमजोर, कमजोर हुई हालत देख के। किसी हालत कमजोर देख के मनुख, किसी हालत कमजोर देख के हंसता? गुआंढी की, गुआंढी की केड़ी हालत देख के वह हंसता? निगरी हुई, निगरी तो भाव कमजोर। समझ आ गई? हुण तुहानूं इहदा मीनिंग नहीं आया, मैं इहदा मीनिंग ही लिखाना है, क्वेश्चन लिखाने हैं तुहानूं। पहले हमेशा एक गल ध्यान च रखो, कीप इट इन माइंड दिस थिंग, जदों काव टुकड़ी आनी है ना, उहदा एक्सप्लेनेशन अपने माइंड च सोचो, फिर तुसीं आंसर ईजीली कर पाओगे। फिर तुसीं ऑप्शन वल फोकस करो कि पैरे दे अकॉर्डिंग केड़ी ऑप्शन सही हो सकती है। Yes, बेटे गुरशान भी प्रेजेंट हो गया अज की क्लास। बड़े टाइम बाद गुरशान ने अज क्लास लगाई है ना। गुरशान की बेटे नोटबुक आई है, नोटबुक च भी मार्क्स जीरो लग गए बेटे तुहाडे, और तुहाडी जिहड़ी स्पीकिंग स्किल है उहदे च भी जीरो। जिहड़े बच्चों ने टाइमली कुछ अपना वर्क सेंड नहीं किया,
ਇਹ ਸਾਰੇ ਇੰਟਰਨਲ ਅਸੈਸਮੈਂਟ ਦਾ ਪਾਰਟ ਸੀ ਬੇਟੇ। ਨੈਕਸਟ ਕੁਐਸਚਨ, ਕੁਐਸਚਨ ਨੋਟ ਕਰੋ ਬੇਟੇ। ਫਸਟ ਕੁਐਸਚਨ ਇਜ਼, ਫਸਟ ਕੁਐਸਚਨ ਇਜ਼, दाते दी नगरी केड़ी है? फर्स्ट क्वेश्चन, दाते दी नगरी केड़ी है? ऑप्शन इज कर, संसार, स्वर्ग, इंसानियत। संसार, संसार किसी नगरी है? अगला क्वेश्चन, संसार किसी नगरी है? ਰਾਜਿਆਂ ਮਹਾਰਾਜਿਆਂ ਦੀ, ਵਡੇਰਿਆਂ ਦੀ, ਪਰਮਾਤਮਾ ਦੀ, ਸੰਸਾਰਿਕ ਜੀਵਾਂ ਦੀ। ਸੰਸਾਰ ਕਿਸਦੀ ਬਣਾਈ ਹੋਈ ਨਗਰੀ ਹੈ? ਸੰਸਾਰਿਕ ਜੀਵਾਂ ਦੀ, ਰਾਜੇ ਮਹਾਰਾਜਿਆਂ ਦੀ, ਵੱਡੇ ਵਡੇਰਿਆਂ ਦੀ, ਪਰਮਾਤਮਾ ਦੀ। नोट कर लिया बेटे। सेकंड क्वेश्चन, थर्ड क्वेश्चन इज, निगरिया शब्द का की अर्थ है? तरक्की करने वाला, कमजोर हुंदा जांदा, तरक्की करदा जांदा। निगरिया वेख का की भाव है? निगरिया मतलब तरक्की करदा जांदा, कमजोर हुंदा जांदा, कमजोर दी थां ते थल्ले, थल्ले वल जांदा, अगे उपर वल वधदा जांदा, उपर वल वधदा जांदा, दोस्ती निभांदा होया कमजोर हुंदा जांदा। मीनिंग की है निगरिया दा? मीनिंग शब्द, शाब्दिक मीनिंग यही है, भाव की है? कमजोर, गिरावट वाले पासे जांदा। फर्स्ट ऑप्शन इज तरक्की करदा जांदा, सेकंड इज गिरावट वाले पासे जांदा, जा ਜਾਂ ਕਮਜ਼ੋਰ ਹੁੰਦਾ ਜਾਂਦਾ। ਇਹਦੇ ਤਿੰਨ ਮੀਨਿੰਗ ਨੇ। ਗਿਰਾਵਟ ਨੋਟ ਕਰ ਲਓ, ਥੱਲੇ ਤੇ ਨੀਵਾਂ ਤੇ ਕਮਜ਼ੋਰ। ਆਨਸਰ ਇਜ਼ ਕਮਜ਼ੋਰ ਹੁੰਦਾ ਜਾਂਦਾ। ਨੈਕਸਟ ਕੁਐਸਚਨ ਇਜ਼, ਮਨੁੱਖ ਕਿਸਦੀ ਖੁਸ਼ਾਮਦ ਕਰਦਾ ਹੈ? ਮਾੜੇ ਦੀ, ਪਰਮਾਤਮਾ ਦੀ, ਪੈਸੇ ਵਾਲੇ ਦੀ, ਮੀਨਸ ਪੈਸੇ ਜਾਂ ਤਕੜੇ ਦੀ। ਮਨੁੱਖ ਕਿਸ ਦੀ ਖੁਸ਼ਾਮਤ ਕਰਦਾ ਹੈ? ਖੁਸ਼ਾਮਤ ਕਿਸ ਦੀ ਕਰਦਾ ਮਨੁੱਖ? ਪੈਸੇ ਵਾਲੇ ਜਾਂ ਤਕੜੇ ਦੀ, ਗਰੀਬ ਦੀ? ਬੋਲੋ ਬੇਟੇ। ਪਰਮਾਤਮਾ ਦੀ, संगत दी, जा तकड़े दी? तकड़े दी। हुण एक किदा मीनिंग है, खुशामत किसदा मीनिंग है? पैरे विच, यस, तलियां चसन तो की भाव है? अगला क्वेश्चन, तलियां चसना प्यार देना, शर्मिंदा करना, खुशामद करना। ਖੁਸ਼ਾਮਦ ਦੀ ਥਾਂ ਤੇ ਹੋਰ ਕੀ ਆ ਸਕਦਾ ਵਰਡ? ਚਾਪਲੂਸੀ ਕਰਨਾ, ਖੁਸ਼ਾਮਦ ਜਾਂ ਚਾਪਲੂਸੀ, ਇਹਦੀ ਥਾਂ ਤੇ ਮੀਨਿੰਗ ਕੀ ਹੋਰ ਆ ਸਕਦਾ? ਚਾਪਲੂਸੀ ਕਰਨਾ, ਖੁਸ਼ ਰੱਖਣਾ, ਜਾਂ ਹੈ ਖੁਸ਼ ਰੱਖਣਾ। ਕੁਐਸਚਨ ਹੈ, ਤਲੀਆਂ ਚੱਸਣ ਤੋਂ ਕੀ ਭਾਵ ਹੈ? ਖੁਸ਼ ਰਹਿਣਾ, ਸੋਰੀ ਰੱਖਣਾ ਨੀ, ਖੁਸ਼ ਰਹਿਣਾ, ਖੁਸ਼ਾਮਦ ਕਰਨੀ ਜਾਂ ਚਾਪਲੂਸੀ ਕਰਨੀ। ਠੀਕ ਹੈ, ਜੇ ਦੋਨੋਂ ਆ ਜਾਣ, ਚਾਪਲੂਸੀ ਕਰਨੀ, ਦੋਨੋਂ ਊੜਾ ਊੜਾ, ਫਿਰ ਆਪਸ਼ਨ ਕੀ ਹੋਏਗੀ? ਸੱਸਾ ਭਾਗ ਵਿੱਚ ਊੜਾ ਤੇ ਈੜੀ ਆਪਸ਼ਨ ਦੋਵੇਂ ਹੀ। ਠੀਕ ਹੈ, ਖੁਸ਼ਾਮਦ ਕਰਨੀ ਜਾਂ ਚਾਪਲੂਸੀ ਕਰਨੀ, ਕਿਹਦਾ ਅਰਥ ਹੈ? ਤਲੀਆਂ ਚਸਣਾ। ਹਰ ਕੋਈ ਆਪਣਾ ਮਨੁੱਖ ਆਪਣਾ ਮਤਲਬ ਹੱਲ ਕਰਨ ਲਈ ਕੀ ਕਰਦਾ ਹੈ? ਤਕੜੇ ਦੀਆਂ ਤਲੀਆਂ ਚਸਦਾ। ਤਕੜੇ ਤੋਂ ਭਾਵ ਸਰਮਾਏਦਾਰ, ਪੂੰਜੀਪਤੀ। ਜੇ ਆਪਸ਼ਨ ਚਾਹੇ, ਤਕੜੇ ਤੋਂ ਭਾਵ ਕੀ ਹੈ? ਪੈਸੇ ਵਾਲਾ, ਸਰਮਾਏਦਾਰ, ਪੂੰਜੀਪਤੀ। ਜਿਹੜੇ ਕਿਹਦਾ ਖੂਨ ਚੂਸਦੇ ਨੇ? ਗਰੀਬਾਂ ਦਾ।
ਮਾੜੇ ਦੀਆਂ ਹੱਡੀਆਂ ਪਿੰਨਾ ਹੈ। ਮਨੁੱਖ ਕਿਸ ਨੂੰ ਜ਼ਿਆਦਾ ਤੰਗ ਕਰਦਾ ਹੈ? ਮਾੜੇ ਨੂੰ, ਗਰੀਬ ਨੂੰ, ਜਿਹੜਾ ਗਰੀਬ ਗੁਰਬਾ ਹੈ, ਜਿਹਦੀ ਰੋਟੀ ਨਹੀਂ ਚੱਲਦੀ, ਉਹਨੂੰ ਹਰ ਕੋਈ ਤੰਗ ਕਰਦਾ, ਉਹਨੂੰ ਵਿਚਾਰਾ ਸਮਝ ਕੇ। ਨੈਕਸਟ, ਮਨੁੱਖ ਕਿਸ ਨੂੰ ਮਾੜੇ ਸ਼ਬਦ ਬੋਲਦਾ ਹੈ? ਭੁੱਖੇ ਨੰਗੇ ਸ਼ਬਦ ਕਿਸ ਲਈ ਵਰਤਦਾ ਹੈ? ਭੁੱਖੇ ਨੰਗੇ ਸ਼ਬਦ ਕਿਸ ਲਈ ਵਰਤਦਾ ਹੈ? ਜਿਹੜਾ ਦਰ ਤੇ ਆਏ, ਰੋਟੀ ਮੰਗਣ ਵਾਲਾ ਫਕੀਰ ਆਏ, ਤਾਂ ਉਸਨੂੰ ਕੀ ਕਿਹਾ ਗਿਆ? ਭੁੱਖਾ ਤੇ ਨੰਗਾ, ਕੰਗਾਲ। ਭੁੱਖੇ ਨੰਗੇ ਦੀ ਥਾਂ ਤੇ ਕੰਗਾਲ ਸ਼ਬਦ ਕਿਸ ਲਈ ਵਰਤਿਆ? ਕਿਸੀ ਕਿਸਮ ਬੂਹੇ ਆਏ ਫਕੀਰ ਦਾ ਕਿਵੇਂ ਮਜ਼ਾਕ ਬਣਾਇਆ ਗਿਆ? ਭੁੱਖਾ ਤੇ ਨੰਗਾ ਸ਼ਬਦ ਕਹਿ ਕੇ। ਕਿਹਦੀ ਜਗ੍ਹਾ ਬੇਟੇ? ਕਿਸੀ ਜਗ੍ਹਾ ਬੇਟੇ? ਭੁੱਖੇ ਨੰਗੇ ਦੀ ਤਾਂ ਨਹੀਂ, ਗਰੀਬ ਨਹੀਂ, ਭੁੱਖਾ ਨੰਗਾ ਫਕੀਰ ਵੀ ਹੈ, ਜਿਹੜਾ ਫਕੀਰੀ ਦਾ ਚੋਲਾ ਪਾਇਆ, ਜਿਹਨੇ ਉਹ ਦਰ ਤੇ ਆਇਆ ਤੇ ਉਹਨੂੰ ਠੁਕਰਾਉਣਾ, ਕਿਉਂ ਜਿਹਾ ਵਿਵਹਾਰ ਕਰਨਾ ਆ ਸਕਦਾ? ਬੂਹੇ ਤੇ ਆਏ ਫਕੀਰ ਨਾਲ ਕਿਉਂ ਜਿਹਾ ਵਿਵਹਾਰ ਕੀਤਾ ਗਿਆ? ਚੰਗਾ, ਪਿਆਰ ਵਾਲਾ, ਸਾਂਝ ਵਾਲਾ ਕਿ ਬੁਰਾ? ਬੁਰਾ। ਇਹ ਕੁਸ਼ਚਨ ਏਦਾਂ ਆ ਸਕਦਾ ਭੁੱਖੇ ਨੰਗੇ ਦੀ ਥਾਂ ਤੇ ਵਰਡ ਕਿ ਬੂਹੇ ਤੇ ਆਏ ਫਕੀਰ ਨਾਲ ਕਿਉਂ ਜਿਹਾ ਵਿਵਹਾਰ ਹੈ ਮਨੁੱਖ ਦਾ? ਚੰਗਾ, ਪਿਆਰ ਵਾਲਾ, ਦੁਰਵਿਹਾਰ ਜਾਂ ਸਾਂਝ ਵਾਲਾ? ਦੇਖੋ, ਸਾਂਝ, ਪਿਆਰ ਤੇ ਚੰਗਾ ਤਾਂ ਇੱਕੋ ਜਿਹੇ ਹੋ ਗਏ ਸ਼ਬਦ। ਦੁਰਵਿਵਹਾਰ ਹੈ, ਬੁਰਾ ਵਿਵਹਾਰ, ਉਸਨੂੰ ਠੁਕਰਾਉਣਾ, ਉਸਨੂੰ ਬੁਰਾ ਭਲਾ ਕਹਿਣਾ। ਠੀਕ ਹੈ, 5 ਕੁਸ਼ਚਨਸ ਹੋ ਗਏ ਬੇਟੇ, ਡਨ। ਇਸ ਤਰ੍ਹਾਂ ਤੁਸੀਂ ਕਾਵਿ ਟੁਕੜੀ ਜਦੋਂ ਆਏਗੀ, ਉਹਦੇ ਅਰਥ ਸਮਝ ਕੇ ਤੁਸੀਂ ਕੁਸ਼ਚਨ ਆਨਸਰ ਕਰਨੇ। ਤੁਹਾਨੂੰ ਬੇਟੇ ਜਿਹੜਾ ਪੇਪਰ ਦਾ ਪੈਟਰਨ ਹੈ, ਤੁਹਾਨੂੰ ਮੈਂ ਤੁਹਾਡੇ ਗਰੁੱਪ ਵਿੱਚ ਸੈਂਡ ਕਰ ਦਾਂਗੀ। ਈਚ ਕੁਸ਼ਚਨ ਫੋਰ 1 ਮਾਰਕ, 40 ਕੁਸ਼ਚਨ, 40 ਮਾਰਕਸ। ਯੈਸ ਬੇਟੇ, ਇੱਕ ਪੈਰਾ ਹੁਣ ਧਿਆਨ ਨਾਲ ਸੁਣੋ, ਉਹਦੇ ਅਕੋਰਡਿੰਗ ਕੁਸ਼ਚਨਾਂ ਦੇ ਆਨਸਰ ਤੁਸੀਂ ਬੋਲੋਗੇ। ਪੈਰਾ ਲਿਖੋਗੇ ਨਹੀਂ, ਸਿਰਫ ਪੈਰਾ ਸੁਣੋਗੇ, ਪੋਇਟਰੀ ਦਾ ਪੈਰਾ ਸੁਣੋਗੇ, ਉਹਦੇ ਅਕੋਰਡਿੰਗ ਕੁਸ਼ਚਨ ਮਾਇੰਡ ਚ ਸੋਚੋਗੇ। ਪੈਰਾ ਸੁਣੋ ਧਿਆਨ ਨਾਲ। ਕਦੀ ਕਦੀ ਮੇਰੀ ਮਾਂ ਆਖੇ ਵੇ ਮੇਰੇ ਦੁੱਖ ਦਰਦ ਦੇ ਹਾਣੀ। ਧਿਆਨ ਨਾਲ ਸੁਣੋ ਬੇਟੇ ਪੈਰਾ। ਕਦੀ ਕਦੀ ਮੇਰੀ ਮਾਂ ਆਖੇ ਵੇ ਮੇਰੇ ਦੁੱਖ ਦਰਦ ਦੇ ਹਾਣੀ, ਮੇਰੀ ਹਿੱਕ ਨੂੰ ਲੱਗ ਕੇ ਸੋ ਜਾ, ਜਿਸ ਥਾਂ ਤੇਰਾ ਬਾਪ ਸਿਧਾਇਆ, ਉਸ ਥਾਵੇਂ ਕੋਈ ਪਾਪ ਨਾ ਆਵੇ, ਮੇਰੇ ਬੁੱਟੇ ਗੱਭਰੂ ਹੋ ਜਾ, ਤੇਰੀ ਛਾਵੇਂ ਮੈਂ ਸੋ ਜਾਵਾਂ। ਕਦੇ ਕਦੇ ਬਾਲਾਂ ਦੇ ਕੁੱਛੜ ਸੋਣ ਨਿਚਿੰਤ ਨਿਕਰਮ ਨਿਕਰਮ ਮਾਵਾਂ। ਦੁਬਾਰਾ ਸੁਣੋ। ਕਦੀ ਕਦੀ ਮੇਰੀ ਮਾਂ ਆਖੇ ਵੇ ਮੇਰੇ ਦੁੱਖ ਦਰਦ ਦੇ ਹਾਣੀ, ਮੇਰੀ ਹਿੱਕ ਨੂੰ ਲੱਗ ਕੇ ਸੋ ਜਾ, ਜਿਸ ਥਾਂ ਤੇਰਾ ਬਾਪ ਸਿਧਾਇਆ, ਉਸ ਥਾਵੇਂ ਕੋਈ ਪਾਪ ਨਾ ਆਵੇ, ਮੇਰੇ ਬੁੱਟੇ ਗੱਭਰੂ ਹੋ ਜਾ, ਤੇਰੀ ਛਾਵੇਂ ਮੈਂ ਸੋ ਜਾਵਾਂ। ਕਦੇ ਕਦੇ ਬਾਲਾਂ ਦੇ ਕੁੱਛੜ ਸੋਣ ਨਿਚਿੰਤ ਨਿਕਰਮਨ ਮਾਵਾਂ। ਫਸਟ ਕੁਸ਼ਚਨ ਇਸ, ਫਸਟ ਕੁਸ਼ਚਨ, ਬੱਚੇ ਦੀ ਮਾਂ ਬੱਚੇ ਲਈ ਕੀ ਕਾਮਨਾ ਕਰਦੀ ਹੈ? ਲਾਈਨਾਂ ਸੁਣੋ। ਅਮੀਰ ਹੋਣ ਦੀ, ਨੌਕਰੀ ਮਿਲਣ ਦੀ, ਆਗੂ ਬਣਨ ਦੀ, ਲੰਮੀ ਉਮਰ ਦੀ? ਲੰਮੀ ਉਮਰ ਦੀ ਕਿਹੜੀ ਇੱਛਾ ਰੱਖਦੀ ਹੈ? ਲੰਬੀ ਉਮਰ ਦੀ। ਮੇਰੇ ਬੁੱਟੇ ਗੱਭਰੂ ਹੋ ਜਾ, ਗੱਭਰੂ ਤੋਂ ਮੀਨਸ ਫਟਾਫਟ ਜਵਾਨ ਹੋ ਜਾ, ਮੀਨਸ ਲੰਬੀ ਉਮਰ ਹੋਵੇ ਤੇਰੀ। ਨੈਕਸਟ, ਬੁੱਟਾ ਕਿਸ ਨੂੰ ਕਿਹਾ ਗਿਆ ਹੈ? ਅਧਿਆਪਕ ਨੂੰ, ਧੀ ਨੂੰ, ਬੱਚੇ ਨੂੰ, ਸਾਥੀਆਂ ਨੂੰ? ਬੱਚੇ ਨੂੰ। ਬੱਚਾ ਭਾਵੇਂ ਧੀ ਹੈ ਜਾਂ ਪੁੱਤਰ ਹੈ। ਨੈਕਸਟ, ਬੱਚੇ ਦੇ ਛੇਤੀ ਜਵਾਨ ਹੋਣ ਦੀ ਕਾਮਨਾ ਕੌਣ ਕਰਦਾ ਹੈ? ਪਿਤਾ, ਰਿਸ਼ਤੇਦਾਰ, ਪਰਮਾਤਮਾ ਜਾਂ ਮਾਂ? ਮਾਂ ਕਰਦੀ ਹੈ। ਨੈਕਸਟ, ਬੱਚਾ ਮਾਂ ਦੇ ਦੁੱਖ ਦਰਦ ਦਾ ਕੀ ਹੈ? ਯੈਸ, ਹਾਨੀ ਹੈ। ਠੀਕ ਹੈ, ਜੇ ਨਾਲ ਹੀ ਸਾਥੀ ਦਿੱਤਾ ਤਾਂ ਦੋਨੋਂ ਆਪਸ਼ਨ।
ਇੱਥੇ ਵਾਕਈ ਦੋ ਆਪਸ਼ਨ ਦਿੱਤੀਆਂ ਨੇ, ਊੜਾ ਭਾਗ ਹਾਨੀ, ਐੜਾ ਭਾਗ ਸਾਥੀ, ਦੋਨੋਂ ਊੜਾ ਤੇ ਐੜਾ ਆਪਸ਼ਨ। ਨੈਕਸਟ, ਨਿਚਿੰਤ ਤੋਂ ਕੀ ਭਾਵ ਹੈ? ਨਿਚਿੰਤ ਤੋਂ ਕੀ ਭਾਵ ਹੈ? ਉਦਾਸ, ਖੁਸ਼, ਬੇਫਿਕਰ ਜਾਂ ਬੇਧਿਆਨਾ? ਬੇਫਿਕਰ। ਨਿਚਿੰਤ, ਨਿਚਿੰਤ ਦਾ ਮਤਲਬ ਹੁੰਦਾ ਨਿਸ਼ਚਿੰਤ। ਨਿਚਿੰਤ ਦਾ ਕੀ ਭਾਵ ਹੈ? ਨਿਸ਼ਚਿੰਤ। ਕਲੀਅਰ ਹੈ ਬੇਟੇ? ਹੁਣ ਆਪਾਂ ਗੱਲ ਕਰੀਏ ਗ੍ਰਾਮਰ ਦੀ, ਨੋਟ ਕਰੋ। ਫਸਟ ਕੁਸ਼ਚਨ, ਹੇਠਾਂ ਦਿੱਤੇ ਕਿਹੜੇ ਸ਼ਬਦਾਂ ਦਾ ਪੁਲਿੰਗ ਹੋ ਸਕਦਾ ਹੈ? ਊੜਾ ਆਪਸ਼ਨ ਇਸ, ਊੜਾ ਆਪਸ਼ਨ ਇਟ। ਇਹ ਫੋਰ ਫੋਰ ਕੁਸ਼ਚਨ ਆਉਣੇ ਹਨ, ਠੀਕ ਹੈ। ਲਿੰਗ ਬਦਲੋ ਦੇ ਵੀ ਫੋਰ, ਵਿਰੋਧੀ ਸ਼ਬਦ ਦੇ ਵੀ ਫੋਰ, ਤੇ ਸ਼ੁੱਧ ਕਰੋ ਦੇ। ਕਿਹੜੇ ਸ਼ਬਦ ਦਾ ਪੁਲਿੰਗ ਹੋ ਸਕਦਾ ਹੈ? ਸਹੀ ਵਿਕਲਪ ਚੁਣੋ। ਊੜਾ ਆਪਸ਼ਨ ਇਜ ਇਟ, ਐੜਾ ਆਪਸ਼ਨ ਇਜ ਹਵਾ, ਈੜੀ ਆਪਸ਼ਨ ਇਜ ਪਹਾੜੀ, ਸੱਸਾ ਆਪਸ਼ਨ ਇਜ ਕੰਧ। ਯੈਸ, ਕਹਿੰਦੇ ਕੁਸ਼ਚਨ ਕੀ ਸੀ? ਕਿਸ ਦਾ ਪੁਲਿੰਗ ਹੋ ਸਕਦਾ? ਜਿਹੜੇ ਕੰਧ ਹੈ, ਇੱਟ ਹੈ, ਹਵਾ ਹੈ, ਇਹ ਇਸਤਰੀ ਲਿੰਗ ਹੀ ਰਹਿੰਦੇ ਹਨ, ਇਹਨਾਂ ਦਾ ਪੁਲਿੰਗ ਆਪਸ਼ਨ ਹੀ ਨਹੀਂ। ਇਹ ਵੀ ਇੱਕ ਸਾਈਡ ਤੇ ਲਿਖ ਲਓ। ਹੁਣ ਸਾਰੇ ਵਰਡ ਲਿਖ ਲਓ ਜਿਹੜੇ ਕੇਵਲ ਇਸਤਰੀ ਲਿੰਗ ਰਹਿਣੇ ਆ, ਨਾਲ ਹੀ ਡਬਲ ਕੁਸ਼ਚਨ ਰਿਵਾਈਜ਼ ਕਰ ਲਓ। ਇਸਤਰੀ ਲਿੰਗ ਸ਼ਬਦ ਜਿਨ੍ਹਾਂ ਦਾ ਕੀ ਲਿਖੋਗੇ? ਇੱਕ ਸਾਈਡ, ਜਿਨ੍ਹਾਂ ਦਾ ਪੁਲਿੰਗ ਨਾ ਬਣੇ। ਕਿਹੜੇ ਕਿਹੜੇ ਵਰਡ ਆਪਾਂ ਕੀਤੇ ਹੁਣੇ? ਕੰਧ, ਇੱਟ ਤੇ ਹਵਾ, ਤੇ ਪੁਲਿੰਗ ਕਿਸ ਦਾ ਬਣਿਆ? ਹੁਣ ਪੁਲਿੰਗ ਬਣਾ ਵੀ ਲਿਓ ਨਾਲ ਹੀ, ਪਹਾੜ। ਫਿਰ ਕਰੈਕਟ ਆਪਸ਼ਨ ਕੀ ਹੋਈ? ਪਹਾੜ। ਸਮਝ ਕੇ ਕਰਨਾ। ਨੈਕਸਟ ਕੁਸ਼ਚਨ, ਹੇਠਾਂ ਦਿੱਤੇ ਕਿਹੜੇ ਸ਼ਬਦਾਂ ਦਾ ਵਿਰੋਧੀ ਸ਼ਬਦ ਨਹੀਂ ਹੋ ਸਕਦਾ? ਵਿਰੋਧੀ, ਭਾਵੇਂ ਉਹ ਪੁਲਿੰਗ ਹੈ ਜਾਂ ਇਸਤਰੀ ਲਿੰਗ ਹੈ, ਡਜ਼ਨਟ ਮੈਟਰ। ਤੁਸੀਂ ਦੇਖਣਾ ਕਿਸ ਦਾ ਵਿਰੋਧੀ ਨਹੀਂ ਹੈ। ਊੜਾ ਭਾਗ ਪੱਖਾ, ਐੜਾ ਭਾਗ ਕੜਛੀ, ਈੜੀ ਭਾਗ ਰਜਾਈ, ਸੱਸਾ ਭਾਗ ਘੜੀ। ਨੋ, ਘੜੀ ਦਾ ਤਾਂ ਘੜਾ ਬਣਦਾ, ਵਿਰੋਧੀ ਘੜਾ। ਪੱਖਾ, ਊੜਾ ਭਾਗ ਉਹਦਾ ਕੀ ਬਣ ਜਾਏਗਾ? ਪੱਖੀ। ਕੜਛੀ ਦਾ ਕੀ ਬਣੇਗਾ? ਕੜਛਾ, ਠੀਕ ਹੈ। ਫਿਰ ਕਿਹਦਾ ਨਹੀਂ ਬਣਨਾ? ਰਜਾਈ। ਸੀ ਆਪਸ਼ਨ ਇਸ ਰਜਾਈ। ਰਜਾਈ ਕੀ ਹੈ? ਇਸਤਰੀ ਲਿੰਗ ਹੀ ਰਹਿਣਾ ਹੈ। ਰਜਾਈ ਕੀ ਹੈ? ਇਹਦਾ ਕੋਈ ਵਿਰੋਧੀ ਸ਼ਬਦ ਹੋਏਗਾ? ਬੋਲੋ। ਨੈਕਸਟ, ਗਿਆਨੀ ਸ਼ਬਦ ਦਾ, ਗਿਆਨੀ ਸ਼ਬਦ ਦਾ ਸਹੀ ਇਸਤਰੀ ਲਿੰਗ ਦੱਸੋ। ਧਿਆਨੀ, ਗਿਆਨਵਾਨ, ਗਿਆਨਨ, ਗਿਆਨ। ਕਰੈਕਟ ਆਪਸ਼ਨ ਇਸ ਗਿਆਨਨ। ਕੀ ਪੁੱਛਿਆ ਕੁਸ਼ਚਨ? ਗਿਆਨੀ ਸ਼ਬਦ ਦਾ, ਤੇ ਜੇ ਗਿਆਨ ਵਰਡ ਦਿੱਤਾ ਹੁੰਦਾ? ਨਹੀਂ ਨਹੀਂ ਜੇ ਗਿਆਨ ਵਰਡ ਦਿੱਤਾ, ਗਿਆਨ ਵਰਡ ਤਾਂ ਨਾਉਨ ਹੈ ਜਿਹਦਾ ਪੁਲਿੰਗ ਹੀ ਰਹਿਣਾ, ਉਸਨੂੰ ਬੜਾ ਗਿਆਨ ਹੈ, ਨੌਲੇਜ, ਠੀਕ ਹੈ। ਗਿਆਨ ਕੀ ਹੈ? ਉਹਦਾ ਲਿੰਗ ਬਦਲੋ, ਨਹੀਂ ਸੀ ਹੋਣਾ। ਉਹਦੇ ਵਿੱਚ ਵੀ ਇਹੀ ਆਪਸ਼ਨ ਆ ਜਾਂਦੀ ਹੈ। ਆਹ ਦੇਖੋ, ਗਿਆਨ ਆਪਸ਼ਨ ਆ ਗਿਆ। ਗਿਆਨ ਪੁੱਛਿਆ ਗਿਆ ਕਿ ਗਿਆਨ ਦਾ ਕੋਈ, ਗਿਆਨ ਦਾ ਕਿਹੜਾ ਪੁਲਿੰਗ ਜਾਂ ਇਸਤਰੀ ਲਿੰਗ ਬੰਦਾ ਹੈ? ਪੁਲਿੰਗ ਜਾਂ ਇਸਤਰੀ ਲਿੰਗ ਕੀ ਆਉਣਾ? ਗਿਆਨੀ, ਬੋਲੋ ਚਾਰਾਂ ਚੋਂ, ਗਿਆਨ ਹੀ ਆਉਣਾ, ਠੀਕ ਹੈ। ਜੇ ਗਿਆਨ ਦੀ ਥਾਂ ਤੇ ਆ ਗਿਆ ਕੋਈ ਵੀ ਨਹੀਂ, ਫਿਰ ਕੋਈ ਵੀ ਨਹੀਂ, ਕਿਉਂਕਿ ਗਿਆਨ ਸ਼ਬਦ ਆਪਣੇ ਆਪ ਵਿੱਚ ਕੀ ਹੈ? ਪੁਲਿੰਗ ਹੈ, ਇਸ ਦਾ ਕੋਈ
स्त्री लिंग नहीं है। किदा स्त्री लिंग बनता है? ज्ञानी। नेक्स्ट शाहूकार संदूक वेच पैसे रखता है। इधर सही लिंग बदल के ऑप्शन चुनो, ध्यान सुनो। शाहूकारी संदूक वेच पैसे रखती है, पूरा ऑप्शन। ईडी ऑप्शन शाहूकारनी संदूकड़ी वेच पैसे रखती है। ईडी ऑप्शन शाहूकारनी पैसे संदूक वेच रखती है। ससा ऑप्शन शाहूकारी संदूकड़ी वेच रुपए रखती है। बी ऑप्शन बी शाहूकारनी संदूकड़ी वेच पैसे रखती है। शाहूकार दा लिंग बदलना है संदूक, शाहूकारनी। कारनी किदे नाल होएगा, नन्ने नाल के नाने नाल? जो मैं बोल रही थी तो लिखना चाहिए था। ठीक है, फर्स्ट सीगा शाहूकारी संदूक विच पैसे रखती है, दूजा सी शाहूकारनी संदूकड़ी विच पैसे रखती है, थर्ड ऑप्शन सी शाहूकारनी पैसे संदूक विच रखती है, लास्ट ऑप्शन ई शाहूकारनी संदूकड़ी विच रुपए रखती है। ठीक है, इहदे चो करैक्ट ऑप्शन इज सैकेंड बी, मीन्स एड़ा भाव। उत्थे बी नहीं है पंजाबी च, एड़ा उड़ा एड़ा ईड़ी ससा। तुसीं सिर्फ की करना, सर्कल दिते होणगे ओ एम आर शीट ते, उहनूं डार्कन करना। ठीक है, पूरा फिल करना। नेक्स्ट टीवी शब्द का लिंक बदलो की हो सकता है। टीवी, दिस वर्ड टीवी शब्द का की लिंक बदलो हो सकता है? पुरख, पुरख एड़ा ऑप्शन इज नर, ईडी ऑप्शन इज मर्द, ससा ऑप्शन इज नारी। मर्द का तीवी हुंदा वर्ड, एक मर्द का औरत हुंदा, एक मर्द का तीवी। पर जे पुरख का की हुंदा है? फिर पुरख का दसो, पुरख का स्त्री। ये मैं टू डेज पहले करवाया सी, पुरख लिंग हुंदा एक स्त्री लिंग, पुरख का की बनेगा? स्त्री। तीवी मीन्स स्त्री। ठीक है, वो मर्द की तीवी है। जिवें नेक्स्ट बटे लिखो फौजी, फौजी पंडित ते वकील इकट्ठे रहिंदे हन। फौजी पंडित ਅਤੇ ਵਕੀਲ ਇਕੱਠੇ ਰਹਿੰਦੇ ਹਨ। ਲਿੰਗ ਬਦਲੋ ਵਾਲਾ ਸਹੀ ਵਿਕਲਪ ਚੁਣੋ, ਲਿੰਗ ਬਦਲੋ ਵਾਲਾ ਸਹੀ ਵਿਕਲਪ ਚੁਣੋ। ਫੌਜ ਨੋਟ ਕਰੋ, ਪੰਡਤਾਨੀ ਫੌਜ, ਪੰਡਤਾਨੀ ਅਤੇ ਵਕੀਲਣੀਆਂ, ਵਕੀਲਣੀਆਂ ਇਕੱਠੀਆਂ ਰਹਿੰਦੀਆਂ ਹਨ। ਸੈਕਿੰਡ ਆਪਸ਼ਨ ਇਸ ਆਪਾਂ ਬਣਾਉਣਾ ਕਿਹਦਾ? ਫੌਜੀ ਪੰਡਤ, ਦੁਬਾਰਾ ਸੁਣ ਲਓ, ਅਤੇ ਵਕੀਲ ਇਕੱਠੇ ਰਹਿੰਦੇ ਹਨ। ਹੁਣ ਇਹਦਾ ਭਾਵ ਕੀ ਹੈ? ਤਿੰਨੋਂ ਹੀ ਕੀ ਨੇ? ਕਿਸ ਕੈਟਾਗਰੀ ਚ ਆਉਂਦੇ ਤਿੰਨੋਂ? ਪੁਲਿੰਗ ਵਿੱਚ। ਤਿੰਨੋਂ ਕਿਹਦੇ ਚ ਆਉਂਦੇ ਨੇ? ਫੌਜੀ ਤਿੰਨੋਂ ਕਿਹਦੇ ਚ ਨੇ? ਬੋਲੋ ਬੇਟੇ, ਪੁਲਿੰਗ। ਇਹਦਾ ਇਸਤਰੀ ਲਿੰਗ ਕੀ ਬਣਾਵਾਂਗੇ? ਫੌਜਨ। ਪਹਿਲਾਂ ਮਾਈਂਡ ਚ ਹੀ ਸੋਚ ਲਓ, ਜਿਹੜੀ ਆਪਸ਼ਨ ਸਹੀ ਹੋ ਗਈ ਫਿਰ ਉਹਨੂੰ ਕਰੈਕਟ ਕਰੋਗੇ। ਪਹਿਲੇ ਪਹਿਲੇ ਕਰੈਕਟ ਆਪਸ਼ਨ ਸੋਚ ਲਓ। ਜਿਵੇਂ ਮਾਲੀ ਦਾ ਮਾਲਣ ਹੈ, ਧੋਬੀ ਦਾ ਧੋਬਣ ਹੈ, ਉਵੇਂ ਫੌਜੀ ਦਾ ਫੌਜਨ। ਫੌਜੀ ਫੌਜਨ, ਪੰਡਿਤ ਦਾ ਵਕੀਲ ਦਾ ਵਕੀਲਣੀ। ਹੁਣ ਆਪਸ਼ਨ ਦੇਖੋ, ਆਪਸ਼ਨ ਦੇਖੋ। ਮੈਂ ਵਰਡ ਬੋਲਿਆ, ਪਹਿਲੀ ਆਪਸ਼ਨ ਫੌਜ, ਪੰਡਤਾਨੀ ਤੇ ਵਕੀਲਣੀਆਂ
ਇਕੱਠੀਆਂ ਰਹਿੰਦੀਆਂ ਹਨ। ਸੈਕਿੰਡ ਆਪਸ਼ਨ ਇਜ਼ ਫੌਜਣ ਪੰਡਤਾਨੀ ਤੇ ਵਕੀਲਣੀ ਇਕੱਠੇ ਰਹਿੰਦੇ ਹਨ। ਥਰਡ ਆਪਸ਼ਨ ਇਜ਼ ਫੌਜਣ ਪੰਡਤਾਨੀ ਤੇ ਵਕੀਲਣੀ ਇਕੱਠੀਆਂ ਰਹਿੰਦੀਆਂ ਹਨ। ਸੀ ਆਪਸ਼ਨ ਕਰੈਕਟ। ਫੋਰਥ ਵੀ ਸੁਣ ਲਓ, ਫੌਜੀ ਪੰਡਤਾਨੀ ਤੇ ਵਕੀਲ ਇਕੱਠੇ ਰਹਿੰਦੇ ਹਨ। ਸੀ ਆਪਸ਼ਨ ਕਰੈਕਟ ਹੈ, ਜਿਹਦੇ ਵਿੱਚ ਤਿੰਨਾਂ ਦਾ ਇਸਤਰੀ ਲਿੰਗ ਬਦਲਿਆ ਹੈ। ਪੁਲਿੰਗ ਦਾ ਕੀ ਬਣਾਇਆ ਬੇਟੇ? ਇਸਤਰੀ ਲਿੰਗ। ਹੁਣ ਆਪਾਂ ਗੱਲ ਕਰੀਏ ਨੈਕਸਟ ਟੌਪਿਕ, ਵਿਰੋਧੀ ਸ਼ਬਦ। ਵਿਰੋਧੀ ਸ਼ਬਦ ਫਿਰ ਸ਼ਬਦ ਜੋੜ ਸ਼ੁੱਧ ਕਰੋ ਜਿਹੜੇ ਨੇ ਉਹ ਤਾਂ ਲਿਖੋ ਬੇਟੇ। ਵਿਰੋਧੀ ਅਰਥ, ਵਿਰੋਧੀ ਸ਼ਬਦ ਬੇਟੇ। ਪਹਿਲਾਂ ਲਿਖੋ ਵਿਰੋਧੀ ਦਾ ਸਹੀ, ਵਿਰੋਧੀ ਸ਼ਬਦ ਦਾ ਹੀ ਸਹੀ ਵਿਕਲਪ ਚੁਣੋ। ਵਿਰੋਧੀ ਸ਼ਬਦ ਦਾ ਸਹੀ ਵਿਰੋਧ ਅਰਥ ਕੀ ਹੋਏਗਾ? ਆਪਸ਼ਨ ਇਸ ਗੁਸੈਲਾ, ਗੰਭੀਰ, ਖਾਲੀ। ਵਿਰੋਧੀ ਦਾ ਵਿਰੋਧੀ ਸ਼ਬਦ ਹੀ ਹੈ ਦਾ ਸਹੀ ਵਿਰੋਧ ਅਰਥ ਰੱਖਦਾ ਵਿਕਲਪ ਚੁਣੋ। ਫਸਟ ਆਪਸ਼ਨ ਇਸ ਗੁਸੈਲਾ, ਐੜਾ ਆਪਸ਼ਨ ਇਸ ਸਾਥੀ, ਈੜੀ ਆਪਸ਼ਨ ਇਸ ਹਾਜ਼ਰੀ, ਸੱਸਾ ਆਪਸ਼ਨ ਇਸ ਖਾਲੀ। ਸਾਥੀ, ਉਹ ਮੇਰਾ ਸਾਥੀ ਹੈ, ਉਹ ਮੇਰਾ ਵਿਰੋਧੀ ਹੈ। ਮੈਂ ਟਾਈਟਲ ਦਿੱਤਾ ਵਿਰੋਧੀ ਸ਼ਬਦ ਦਾ ਸਹੀ ਵਿਰੋਧ ਅਰਥ ਰੱਖਦਾ ਹੋਇਆ ਵਿਕਲਪ ਚੁਣੋ। ਦੇਖੋ, ਵਿਰੋਧੀ ਸ਼ਬਦ ਤੁਹਾਡਾ ਇੱਕ ਟੌਪਿਕ ਹੈ। ਉਹਦੇ ਵਿੱਚ ਸ਼ਬਦ ਆਇਆ ਵਿਰੋਧੀ ਦਾ। ਜੇ ਇਹਦੀ ਥਾਂ ਤੇ ਸਾਥੀ ਦੀ ਥਾਂ ਤੇ ਹਮਾਇਤੀ ਹੁੰਦਾ ਫੇਰ ਵੀ ਸੇਮ ਆਣਾ ਸੀ। ਹਮਾਇਤੀ ਦਾ ਕੀ ਹੋ ਗਿਆ? ਵਿਰੋਧੀ। ਉਹ ਮੇਰਾ ਹਮਾਇਤੀ ਹੈ, ਉਹ ਮੇਰਾ ਵਿਰੋਧੀ ਹੈ। ਨੈਕਸਟ, ਇਹਦੇ ਚ ਗੁਸੈਲਾ ਕਿਵੇਂ ਹੋ ਗਿਆ? ਨੈਕਸਟ ਕੁਸ਼ਚਨ ਇਸ ਸੁਲੱਖਣਾ ਵਿਅਕਤੀ ਕਦੇ ਵੀ ਡੈਸ਼ ਨਹੀਂ ਹੋ ਸਕਦਾ। ਸੁਲੱਖਣਾ ਵਿਅਕਤੀ ਕਦੇ ਵੀ ਡੈਸ਼ ਨਹੀਂ ਹੋ ਸਕਦਾ। ਖਾਲੀ ਥਾਂ ਵਿੱਚ ਵਿਰੋਧੀ ਸ਼ਬਦ ਭਰੋ। ਦੁਖੀ, ਨਹਿਸ਼ ਲੈ ਦੇਖਣੀ ਹੈ, ਨਹਿਸ਼ ਦੁਖੀ। ਸੁਲੱਖਣਾ ਦਾ ਓਪੋਜ਼ਿਟ ਕੀ ਹੁੰਦਾ? ਕੁਲੱਖਣਾ। ਜਾਂ ਇਹਦੀ ਥਾਂ ਤੇ ਕੀ ਹੁੰਦਾ? ਕੁਲੱਛਣਾ। ਔਰ ਕੂ ਅਗੇਤਰ ਲਾ ਕੇ, ਉਹ ਸੂ ਅਗੇਤਰ ਲਾ ਕੇ। ਕੁਲੱਖਣਾ ਮੀਨ ਜਿਹਦੇ ਲੱਛਣ ਅੱਛੇ ਨਾ ਹੋਣ। ਜਿਹਦੇ ਅੱਛੇ ਹੋਣ ਉਹ ਕੀ ਹੈ? ਸੁਲੱਖਣਾ। ਫਿਰ ਸੁਲੱਖਣਾ ਦਾ ਓਪੋਜ਼ਿਟ ਕੀ ਹੋਇਆ? ਕੁਲੱਖਣਾ। ਨੈਕਸਟ ਹੈ ਸੱਭਿਆ ਸ਼ਬਦ ਦਾ ਵਿਰੋਧੀ ਸ਼ਬਦ ਚੁਣੋ। ਸੱਭਿਆ ਸ਼ਬਦ ਦਾ ਵਿਰੋਧੀ ਸ਼ਬਦ ਚੁਣੋ। ਊੜਾ ਆਪਸ਼ਨ ਇਸ ਜਾਂਗਲੀ, ਐੜਾ ਆਪਸ਼ਨ ਇਸ ਕੁਸੱਭਿਆ, ਈੜੀ ਆਪਸ਼ਨ ਇਸ ਸੱਭਿਆਚਾਰ, ਸੱਸਾ ਆਪਸ਼ਨ ਇਸ ਅਸੱਭਿਆ। ਜਾਂਗਲੀ ਵੀ ਠੀਕ ਹੈ, ਅਸੱਭਿਆ ਸੋਰੀ। ਊੜਾ ਆਪਸ਼ਨ ਕੀ ਹੈ? ਜਾਂਗਲੀ। ਐੜਾ ਆਪਸ਼ਨ ਸੱਭਿਆ।
ਦੋਨੋਂ ਕੀ ਹੈ? ਦੋਨੋਂ ਠੀਕ ਹੈ। ਅਸਭਿਆ ਅਸਭਿਅਕ ਵੀ ਹੋ ਸਕਦਾ, ਅਸਭਿਅਕ। ਸਭਿਅਕ ਦਾ ਕੀ ਬਣੇਗਾ? ਅਸਭਿਅਕ। ਜੇ ਇਹ ਵਾਲਾ ਵਰਡ ਆਉਂਦਾ ਤਾਂ ਦੋਨੋਂ ਆਪਸ਼ਨ ਠੀਕ ਹੈ। ਜੇ ਵਰਡ ਨਹੀਂ ਆਉਂਦਾ ਉਹਦੀ ਥਾਂ ਤੇ ਕੀ ਆਉਂਦਾ? ਜਾਂਗਲੀ। ਹੋਰ ਕਿਹੜੀ ਆਪਸ਼ਨ ਬੋਲੀ ਮੈਂ? ਬੋਲੋ ਬੱਚੇ, ਜਾਂਗਲੀ, ਸਭਿਆ। ਅੱਗੇ ਕੀ ਬੋਲਿਆ ਬੇਟੇ? ਤੂੰ ਸਭਿਆ। ਤੇ ਲਾਸਟ ਆਪਸ਼ਨ ਕੀ ਬੋਲਿਆ? ਸਭਿਆਚਾਰ। ਫਿਰ ਕੱਲਾ ਇੱਕੋ ਹੀ ਵਰਡ ਹੈ, ਜਾਂਗਲੀ। ਠੀਕ ਹੈ, ਹਾਂਜੀ। ਜਾਂਗਲੀ ਔਰ ਅਸਭਿਅ, ਜਾਂਗਲੀ ਔਰ, ਜਾਂਗਲੀ ਔਰ ਅਸਭਿਅ। ਜੇ ਲਾਸਟ ਆਪਸ਼ਨ ਹੋਏਗੀ ਊੜਾ ਤੇ ਐੜਾ ਦੋਵੇਂ ਹੀ। ਠੀਕ ਹੈ ਬੱਚੇ, ਠੀਕ ਹੈ। ਹਾਂ, ਜੇ ਇਹਦੀ ਥਾਂ ਤੇ ਸਭਿਆ ਦੀ ਥਾਂ ਤੇ ਸਭਿਅਕ ਆ ਗਿਆ, ਅਸਭਿਅਕ ਆ ਗਿਆ, ਦੈਨ ਜਾਂਗਲੀ ਆ ਗਿਆ ਤੇ ਸਭਿਆਚਾਰ ਆ ਗਿਆ। ਇੱਕੋ ਹੀ ਵਰਡ ਚੂਜ਼ ਕਰਨਾ, ਜਾਂਗਲੀ। ਠੀਕ ਹੈ, ਨੈਕਸਟ। ਜੋਗੀ ਦਾ ਕਿਹੜਾ ਸ਼ਬਦ ਵਿਰੋਧੀ ਅਰਥ ਨਹੀਂ ਹੈ? ਜੋਗੀ ਦਾ ਕਿਹੜਾ ਸ਼ਬਦ ਵਿਰੋਧੀ ਅਰਥ ਨਹੀਂ ਹੈ? ਜੋਗੀ, ਉਹੜਾ ਆਪਸ਼ਨ ਏ ਭੋਗੀ, ਭੋਗੀ, ਸੰਨਿਆਸੀ। ਇਹੜੀ ਆਪਸ਼ਨ ਏ ਜੋਗੀ ਸ਼ਬਦ ਦਾ ਕਿਹੜਾ ਵਿਰੋਧੀ ਅਰਥ ਨਹੀਂ ਹੈ? ਭੋਗੀ, ਦੈਨ ਸੰਨਿਆਸੀ, ਦੈਨ ਸਹੀ ਆਪਸ਼ਨ ਕੀ ਹੈ? ਇਹਦਾ ਵਿਰੋਧੀ ਅਰਥ ਰੱਖਣਾ ਸੀ, ਸਹੀ ਆਪਸ਼ਨ ਸੀ ਭੋਗੀ, ਵਿਰੋਧੀ ਅਰਥ। ਪਰ ਕਿਹੜਾ ਨਹੀਂ ਹੈ? ਉਹਦਾ ਕੀ ਆਉਣਾ ਸੀ? ਸੰਨਿਆਸੀ। ਜੋਗੀ ਦਾ ਮਤਲਬ ਕੀ ਹੁੰਦਾ? ਸੰਨਿਆਸੀ। ਕੁਸ਼ਚਨ ਕੀ ਸੀ? ਕਿਹੜਾ ਨਹੀਂ ਹੈ? ਭੋਗੀ ਤਾਂ ਹੁੰਦਾ ਹੈ ਉਹਦਾ ਵਿਰੋਧੀ ਸ਼ਬਦ। ਠੀਕ ਹੈ, ਜਿਹੜਾ ਨਹੀਂ ਹੈ ਉਹਨੂੰ ਚੁਣਨਾ।